ਹੈਲੋ, ਮੇਰਾ ਨਾਮ ਚੌਧਰੀ ਰਜਿੰਦਰ ਨਿੱਜਰ ਹੈਗਾ ਅਤੇ ਮੈਂ ਪੰਡੂਰੀ ਨਿੱਜਰਾਂ ਦਾ ਜੱਟ ਹੈਗਾ ਅਤੇ ਕ੍ਰਿਸਚੈਨਿਟੀ, ਇਸਲਾਮ ਅਤੇ ਸਿੱਖਇਜ਼ਮ ਦਾ ਪ੍ਰਚਾਰ ਕਰਦਾ ਹੈਗਾ ਅਤੇ ਇਸ ਵੀਡੀਓ 'ਚ ਮੈਂ ਦੱਸਣ ਲੱਗਾ ਅੱਲਾਹ ਕਿਉਂ ਕਹਿੰਦੇ ਅਤੇ ਖੁਦਾ ਅਤੇ ਅੱਲਾਹ 'ਚ ਕੀ ਫਰਕ ਹੈਗਾ ਅਤੇ ਯਾਵੇ ਅਤੇ ਬ੍ਰਹਮਾ 'ਚ ਕੀ ਹੈਗਾ ਅਤੇ ਇਹਨਾਂ ਦਾ ਨਿਖੇੜਾ ਕਰਾਂਗਾ। ਜਿਹੜਾ ਅੱਲਾਹ ਹਰਫ ਹੈਗਾ ਇਹ ਅਰੇਬਿਕ ਤੋਂ ਆਇਆ ਹੈਗਾ। ਉੱਥੇ ਆਪਣੇ ਕਾਬਾ ਜਿਹੜਾ ਹੈਗਾ ਇਹ ਸ਼ਿਵ ਦਾ ਮੰਦਰ ਹੈਗਾ ਨਾ, ਅਤੇ ਆਦਮ ਦਾ ਮੰਦਰ। ਇਹ ਜਿਹੜੇ ਮੁਹੰਮਦੀ ਹੈਗੇ ਨਾ, ਇਹ ਜਾਣਦੇ ਨੇ ਕਿ ਉਹ ਆਦਮ ਦਾ ਮੰਦਰ ਹੈਗਾ, ਅੱਲਾਹ ਦਾ ਘਰ ਨਹੀਂ ਹੈਗਾ। ਅਤੇ ਜਿੰਨਾ ਚਿਰ ਆਦਮੀ ਆਦਮ ਦਾ ਪੁੱਤਰ ਨਹੀਂ ਨਾ ਬਣਦਾ, ਯਾਨੀ ਕਿ ਇਨਸਾਨ ਦਾ ਪੁੱਤਰ ਨਹੀਂ ਬਣਦਾ, ਉਹਨਾਂ ਚਿਰ ਉਹ ਇਸਲਾਮ ਕਬੂਲ ਨਹੀਂ ਕਰ ਸਕਦਾ, ਯਾਨੀ ਕਿ ਉਹ ਅੱਲਾਹ ਦਾ ਨਹੀਂ ਬਣ ਸਕਦਾ। ਅਤੇ ਇਸ ਕਰਕੇ ਇੱਥੇ ਕਾਬਾ, ਉੱਥੇ ਕੋਈ 360 ਬੁੱਤ ਹੁੰਦੇ ਸੀਗੇ ਕਬੀਲਿਆਂ ਦੇ, ਜ਼ਿਆਦਾ ਹੋਣੇ ਮੈਨੂੰ ਪੱਕਾ ਨਹੀਂ ਪਤਾ, ਭਾਵ ਕਿ ਬਹੁਤ ਸਾਰੇ ਕਬੀਲਿਆਂ ਦੇ, ਹਰ ਇੱਕ ਕਬੀਲੇ ਦਾ ਆਪਣਾ ਆਪਣਾ ਬੁੱਤ ਹੁੰਦਾ ਸੀ ਅਤੇ ਉਹਨਾਂ ਨੇ ਉਹ ਪੂਜਾ ਕਰਦੇ ਹੁੰਦੇ ਸੀ ਉਹਦੀ ਹਰ ਸਾਲ ਆ ਕੇ। ਜੇ ਤਾਂ ਆਪਣੇ ਜਠੇਰੇ ਹੈਗੇ ਨੇ ਉੱਥੇ ਇੰਡੀਆ 'ਚ ਅਤੇ ਹੋਰ ਹੈਗੇ ਜਗ੍ਹਾ ਹੈਗੀਆਂ ਜਿੱਥੇ ਕਿ ਬਜ਼ੁਰਗਾਂ ਦੀ ਯਾਦਗਾਰ ਮਨਾਈ ਜਾਂਦੀ ਹੈਗੀ, ਅਤੇ ਇਸੇ ਕਰਕੇ ਇਹ ਵੀ ਕਾਬਾ ਜਿਹੜਾ ਸੀਗਾ ਇੱਥੇ ਵੀ ਬਜ਼ੁਰਗਾਂ ਦੀ ਉਹ ਯਾਦਗਾਰ ਮਨਾਉਂਦੇ ਸੀ। ਅਤੇ ਉਹ ਜਿਹੜੇ ਸੀਗੇ ਇੱਕ ਉੱਥੇ ਛੋਟੇ ਛੋਟੇ ਬੁੱਤ ਜਿਹੜੇ ਰੱਖੇ ਸੀ, ਹਰ ਇੱਕ ਨੇ ਆਪਣਾ ਆਪਣਾ ਵੱਖਰਾ, ਕੋਈ ਚਿੜੀ ਦਾ, ਕੋਈ ਕਬੂਤਰ ਦਾ, ਕੋਈ ਬਾਜ਼ ਦਾ, ਕੋਈ ਕੁਛ, ਕੋਈ ਹਾਥੀ ਦਾ, ਕੋਈ ਘੋੜੇ ਦਾ, ਇੱਦਾਂ ਨਾ। ਅਤੇ ਇਹਨਾਂ ਨੂੰ ਕਹਿੰਦੇ ਸੀ ਇਲਾ, ਇਲਾ ਕਬੀਲੇ ਦਾ ਗੋਡ, ਕਬੀਲੇ ਯਾਨੀ ਕਿ ਆਪਣੇ ਖਾਨਦਾਨ ਦੇ ਫਾਦਰ ਦਾ, ਪਿਤਾ ਪਤੰਬਰ ਦਾ। ਅਤੇ ਮੁਹੰਮਦ ਸਾਹਿਬ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਸ਼ੁਰੂ ਕੀਤਾ ਕੰਮ। ਉਹਨਾਂ ਕਿਹਾ ਹੁਣ ਇਹ ਜਿਹੜਾ ਨਾ ਕਬੀਲਿਆਂ ਦਾ ਨਹੀਂ ਹੈਗਾ ਸਮਾਂ, ਇਹ ਹੈਗਾ ਹੁਣ ਇਹਨਾਂ ਦਾ ਜਿਹੜਾ ਪਿਓ ਹੈਗਾ ਕਬੀਲਿਆਂ ਦਾ ਸਾਰਿਆਂ ਦਾ, ਅਲ-ਇਲਾਹ। ਅਲ-ਇਲਾਹ ਦਾ ਮਤਲਬ ਦੀ ਫਾਦਰ, ਜਿਹੜਾ ਦੀ ਫਾਦਰ ਹੈਗਾ ਉਹ ਹੈਗਾ ਗੋਡ। ਅਤੇ ਇਸ ਕਰਕੇ ਜਿਹੜਾ ਰੂਹਾਂ ਦਾ ਪਿਓ ਹੈਗਾ ਉਹ ਜਿਸਮਾਂ ਦੇ ਸੀਗੇ ਨਾ ਪਿਓ ਇਲਾਹ, ਅਤੇ ਇਹ ਜਿਹੜਾ ਰੂਹਾਂ ਦਾ ਪਿਓ ਹੁੰਦਾ ਉਹਨੂੰ ਕਹੀਦਾ ਅੱਲਾਹ। ਅਤੇ ਇਸ ਲਈ ਭਗਤ ਕਬੀਰ ਜੀ ਕਹਿੰਦੇ ਹਨ ਅਵਲ ਅੱਲਾਹ ਨੂਰ ਪਾਇਆ ਕੁਦਰਤ ਦੇ ਸਭ ਬੰਦੇ। ਜਿਹੜਾ ਆਪਣੇ ਅੰਦਰ ਨੂਰ ਹੈਗਾ, ਜਿਹੜਾ ਆਪਾਂ ਨੂੰ ਲਿਵਿੰਗ ਬਣਾਉਂਦਾ ਹੈਗਾ, ਉਹ ਜਿਹੜੀ ਰੂਹ ਹੈਗੀ ਉਹ ਅੱਲਾਹ ਦੀ ਹੈਗੀ। ਉਹਨੂੰ ਅੱਲਾਹ ਨੂੰ ਅਕਾਲ ਪੁਰਖ ਕਹਿ ਦੇਈਦਾ ਹੈਗਾ ਜਾਂ ਗੋਡ ਕਹਿ ਦੇਈਦਾ ਹੈਗਾ, ਤੇ ਉਹ ਸੇਮ ਹੀ ਹੈਗਾ। ਤੇ ਇਸ ਅੱਲਾਹ ਦਾ ਜਿਹੜਾ ਡੈਫੀਨੇਸ਼ਨ ਹੈਗੀ ਕਿਉਂ ਇਹਦਾ ਹੈਗਾ ਜਾਂ ਕੀ ਇਹਦਾ ਮਤਲਬ ਹੈਗਾ, ਇਹ ਮੁਹੰਮਦੀਆਂ ਨੂੰ ਨਹੀਂ ਪਤਾ। ਉਹ ਵੀ ਜਿੱਦਾਂ ਤੁਹਾਡੇ ਹੈਗੇ ਖਾਲਸੇ ਹੈਗੇ ਨੇ, ਬੜੀ ਦਾੜੀ ਰੱਖ ਲਈ ਤੇ ਪਗੜੀ ਬੰਨ ਲਈ ਤੇ ਉਹ ਪਾ ਲਈ, ਦਸਤਾਰ ਪਾ ਲਈ, ਤੇ ਜਿੱਥੇ ਉਹ ਗੁਰਦੁਆਰੇ 'ਚ ਹੈਗਾ ਨਾ ਕੋਈ ਬੈਰੀ ਨਾ ਹੈ ਬਗਾਨਾ, ਉੱਥੇ ਕਿਰਪਾਨਾਂ ਪਾ ਕੇ ਫਿਰਦੇ ਨੇ। ਇਹਨਾਂ ਦੇ ਇਹ ਵੀ ਜਨੂਨੀ ਹੈਗੇ ਨੇ, ਇਹਨਾਂ ਨੂੰ ਵੀ ਨਹੀਂ ਪਤਾ ਕਿ ਅੱਲਾਹ ਕਿਉਂ ਕਹਿੰਦੇ ਨੇ। ਇਸ ਕਰਕੇ ਇਹ ਤੁਹਾਡਾ ਹੈਗਾ ਫਰਜ਼ ਹੈਗਾ ਕਿ ਇਹਨਾਂ ਦੀ ਜਾਗਰਤ ਕਰਨਾ। ਜੇ ਨਾ ਜਾਗਰਤ ਕਰੋਗੇ, ਆਹੋ ਜਿਹੜਾ ਅੱਜ ਬੰਬੇ ਹੋਇਆ ਹੈਗਾ ਸੜਨ ਦੇ ਹੋਏ ਸ਼ੁਰੂ ਕੰਮ, ਇੱਦਾਂ ਦੇ ਸਮਾਂ ਆਉਣ ਵਾਲਾ ਹੈਗਾ। ਅਤੇ ਜਦੋਂ ਤੁਹਾਡੇ ਕੋਲ ਗਿਆਨ ਹੋਏਗਾ ਤਦ ਤੁਸੀਂ ਆਪਣੇ ਨੇਬਰਸ ਦੇ ਨਾਲ ਹਮਸਾਈਆਂ ਨਾਲ ਚੰਗਾ ਸਲੂਕ ਰੱਖੋਗੇ। ਇਸ ਕਰਕੇ ਜਿਹੜਾ ਹੈਗਾ ਅੱਲਾਹ ਜਿਹੜਾ ਹੈਗਾ ਉਹ ਹੈਗਾ ਰੂਹਾਂ ਦਾ ਪਿਓ। ਅਤੇ ਮੁਸਲਮਾਨ ਜਿਹੜਾ ਹਰਫ ਹੈਗਾ ਮੁਸਲਮ ਇਮਾਨ ਤੋਂ ਬਣਿਆ ਹੈਗਾ। ਮੁਸਲਮ ਇਮਾਨ ਮੈਨੂੰ ਹੁੰਦਾ ਪੱਕਾ ਇਮਾਨ, ਜਿਹਦਾ ਪੱਕਾ ਇਮਾਨ ਹੋਵੇ ਉਹ ਆਦਮੀ ਅੱਲਾਹ 'ਚ ਹੁੰਦਾ, ਅੱਲਾਹ ਉਹਦੇ 'ਚ ਹੁੰਦਾ ਹੈਗਾ। ਅੱਲਾਹ 'ਚ ਤੁਸੀਂ ਤਦ ਜਾਣਦੇ ਆ ਜੇ ਤੁਹਾਡੇ 'ਚ ਹੈਗੀ ਚਾਰ ਸਿਫਤਾਂ ਹੈਗੀਆਂ ਨੇ, ਯਾਨੀ ਕਿ ਜਿਹੜੀਆਂ ਪਦ ਹੈਗੇ ਨਾ ਰੂਹ ਦੇ ਉਹ ਤੁਸੀਂ ਕੀਤੇ ਹੋਏ ਨੇ। ਪਹਿਲਾ ਜਿਹੜਾ ਹੈਗਾ ਉਹ ਹੈਗੀ ਹਿਜਾ ਜਾਂ ਸ਼ਰਮ। ਸ਼ਰਮ ਧਰਮ ਦੀ ਬੁਨਿਆਦ ਹੈਗੀ, ਜਿਹਦੇ ਕੋਲ ਸ਼ਰਮ ਨਹੀਂ ਉਹਦੇ ਕੋਲ ਧਰਮ ਨਹੀਂ ਹੈਗਾ। ਪਹਿਲਾਂ ਜਿਹੜੀ ਹੈਗੀ ਮੋਰੈਲਿਟੀ ਚੀਜ਼ ਹੈਗੀ, ਮੋਰੈਲਿਟੀ ਜਦੋਂ ਹੋਵੇ ਉਦੋਂ ਹੀ ਆਦਮੀ ਉਹ ਜਿਹੜਾ ਹੈਗਾ
ਉਹ ਧਰਮ ਦੀ ਕਰਦਾ ਪਾਲਣਾ, ਨਹੀਂ ਤਾਂ ਸ਼ੈਤਾਨ ਲੁੱਟਦਾ ਹੀ ਹੈਗਾ ਦੂਜਿਆਂ ਨੂੰ। ਅਤੇ ਇਸ ਕਰਕੇ ਜਿਹੜਾ ਹੈਗਾ ਪਹਿਲੀ ਬੁਨਿਆਦ ਹੈਗੀ ਸ਼ਰਮ, ਸ਼ਰਮ ਹੋਏਗੀ ਤਾਂ ਫਿਰ ਜਦੋਂ ਪਾਲਣਾ ਕਰੇਗਾ ਪਹਿਲੀ ਜਮਾਤ ਵਿੱਚ ਜਾਏਗਾ, ਜਿਹੜੀ ਪਹਿਲੀ ਜਮਾਤ ਹੈਗੀ ਹੋਏਗੀ ਸੱਚ ਬੋਲਣ ਦੀ। ਅਤੇ ਸੱਚ ਹੁੰਦਾ ਜਿਹੜਾ ਦੋ ਅੱਖਾਂ ਨਾਲ ਨਜ਼ਰ ਆਵੇ, ਅਤੇ ਇਸ ਲਈ ਜਿਹੜਾ ਆਦਮੀ ਝੂਠ ਬੋਲੇ ਉਹ ਨਹੀਂ, ਉਹਦਾ ਇਮਾਨ ਨਹੀਂ ਪੱਕਾ ਹੁੰਦਾ, ਉਹ ਕਾਫਰ ਬਣ ਜਾਂਦਾ ਹੈਗਾ। ਜੇ ਚੋਰੀ ਕਰੇ, ਦਗਾ ਕਰੇ, ਕਾਮ ਕਰੋ ਲੋਭ ਹੰਕਾਰ ਵਿੱਚ ਫਸ ਜਾਏ, ਉਹ ਨਹੀਂ ਉੱਪਰ ਚੜ੍ਹਦਾ। ਅਤੇ ਜਿਹਨੇ ਆਪਣੇ ਮਨ 'ਤੇ ਕਾਬੂ ਪਾ ਲਿਆ, ਨਫਸ ਨੂੰ ਕਾਬੂ ਕਰ ਲਿਆ, ਉਹ ਫਿਰ ਅਕਲ ਦੇ ਅਧੀਨ ਹੋ ਜਾਂਦਾ ਹੈਗਾ। ਅਤੇ ਅਕਲ ਜਿਹੜੀ ਹੈਗੀ ਉਹ ਫਿਰ ਦੱਸਦੀ ਵੀ ਆਹ ਕੰਮ ਠੀਕ ਹੈਗਾ, ਆਹ ਗਲਤ ਕੰਮ ਹੈਗਾ। ਅਤੇ ਜਦੋਂ ਅਕਲ ਦੇ ਹੋ ਜਾਏ ਤਾਂ ਉਦੋਂ ਫਿਰ ਉਹਨੂੰ ਸਿੱਧੇ ਰਾਹ ਪੈਂਦਾ, ਉਹਨੂੰ ਫਿਰ ਮਾਰਫਤ ਦੀਆਂ ਵੀ ਗੱਲਾਂ ਦਾ ਪਤਾ ਲੱਗਦਾ ਹੈਗਾ। ਅਤੇ ਜਦੋਂ ਮਾਰਫਤ ਦੀਆਂ ਗੱਲਾਂ ਪਤਾ ਲੱਗੇ, ਉਹਦਾ ਜਿਹੜਾ ਦਿਲ ਸਾਫ਼ ਹੁੰਦਾ ਮਾਰਫਤ ਦੀਆਂ ਗੱਲਾਂ, ਯਾਨੀ ਕਿ ਜਿਹੜਾ ਆਪਣਾ ਹੈਗਾ ਨਾ ਬਾਣੀ, ਬਾਣੀ ਦਿਲ ਸਾਫ਼ ਕਰਨ ਲਈ ਹੈਗੀ। ਜਿੱਦਾਂ ਸਰੀਰ 'ਤੇ ਸਰੀਰ ਸਾਫ਼ ਹੁੰਦਾ ਹੈਗਾ ਪਾਣੀ ਨਾਲ, ਅਤੇ ਦਿਲ ਸਾਫ਼ ਹੁੰਦਾ ਹੈਗਾ ਬਾਣੀ ਨਾਲ। ਅਤੇ ਜੇ ਤੁਸੀਂ ਬਾਣੀ ਨਾਲ ਦਿਲ ਸਾਫ਼ ਮੰਜੋਗੇ ਤਦ ਉਹਦੀ ਮੈਲ ਉਤਰੂਗੀ ਜਨਮ ਜਨਮ ਦੀ, ਨਹੀਂ ਤਾਂ ਉੱਦਾਂ ਹੀ ਕਾਲਾ ਹੀ ਆਇਆ ਕਾਲਾ ਹੀ ਚਲੇ ਜਾਣਾ। ਅਤੇ ਜਦੋਂ ਇਹਦੀ ਮੈਲ ਲੱਥ ਜਾਏ ਅਤੇ ਉਹਨੂੰ ਅਕਾਲ ਪੁਰਖ ਦਾ ਪਤਾ ਲੱਗ ਜਾਏ, ਉਹ ਫਿਰ ਅਕਾਲ ਪੁਰਖ ਦੀ ਸੇਵਾ ਕਰਦਾ ਲੋਕਾਂ ਦੀ ਸੇਵਾ ਕਰਕੇ। ਜਦੋਂ ਲੋਕਾਂ ਦੀ ਸੇਵਾ ਕਰਦਾ ਹੈਗਾ ਉਹਨਾਂ ਨੂੰ ਰਹਿਮ ਦਿਲ ਹੁੰਦਾ ਹੈਗਾ, ਬਰਸੀ ਦਇਆ। ਜਦੋਂ ਚੇਚੇ ਹੋ ਜਾਏ ਦਇਆ ਆ ਜਾਏ ਫਿਰ ਉਹ ਮੁਸਲਮਾਨ ਬਣਦਾ ਪੱਕਾ। ਏਦਾਂ ਦੇ ਮੁਸਲਮਾਨ ਨੂੰ ਕਿਹਾ ਮੁਸਲਮਾਨ ਹੋਵੇ ਮੋਮ ਦਿਲ ਹੋਵੇ, ਅੰਤਰ ਦੀ ਮੈਲ ਦਿਲ ਤੇ ਧੋਵੇ। ਯਾਨੀ ਜੇ ਅੰਤਰ ਦੀ ਮੈਲ ਜਿਹੜੀ ਹੈਗੀ ਕਾਮ ਕਰੋ ਲੋਭ ਮੋਹ ਹੰਕਾਰ ਆਪਣੇ ਦਿਲ ਤੇ ਧੋਂਦਾ ਹੈਗਾ, ਬਾਹਰ ਨਹੀਂ ਕੱਪੜਿਆਂ ਨਹੀਂ। ਇਸ ਕਰਕੇ ਜਿਹੜਾ ਮੁਸਲਮਾਨ ਹੁੰਦਾ ਉਹ ਅੱਲਾਹ 'ਚ, ਅੱਲਾਹ ਉਹਦੇ 'ਚ ਹੁੰਦਾ ਹੈਗਾ। ਪੀਰ ਮੀਆਂ ਮੀਰ ਜੀ ਇੱਦਾਂ ਦੇ ਮੁਸਲਮਾਨ ਸਨ, ਭਗਤ ਕਬੀਰ ਜੀ ਇੱਦਾਂ ਦੇ ਮੁਸਲਮਾਨ ਸਨ, ਅਤੇ ਇਹਨਾਂ ਨੇ ਗੁਰਮੁਖ ਜਿਹੜਾ ਹੋਵੇ ਆਦਮੀ ਉਹ ਵੀ ਮੁਸਲਮਾਨ ਹੁੰਦਾ ਹੈਗਾ। ਅਤੇ ਇਸ ਲਈ ਗੁਰਮੁਖ ਅਤੇ ਮੁਸਲਮਾਨ 'ਚ ਕੋਈ ਫਰਕ ਨਹੀਂ ਹੈਗਾ। ਅਤੇ ਜਿਹੜੇ ਹੈਗੇ ਬਾਕੀ ਹੈਗੇ ਨੇ ਉੱਦਾਂ ਹੀ ਮਸੀਤੇ ਜਾਂਦੇ ਨਮਾਜ਼ ਪੜ੍ਹਦੇ ਨੇ, ਮੁਸਲਮਾਨ ਨੂੰ ਨਮਾਜ਼ ਪੜ੍ਹਨ ਦੀ ਨਹੀਂ ਲੋੜ ਹੈਗੀ ਕਿ ਅੱਲਾਹ ਨੂੰ ਸਾਰਾ ਕੁਛ ਪਤਾ ਵੀ ਉਹਦੇ ਦਿਲ ਦੀਆਂ ਗੱਲਾਂ ਦਾ ਰੌਲਾ ਕਾਹਤੋਂ ਪਾਉਣਾ। ਆਹ ਜਿਹੜੇ ਨਮਾਜ਼ ਪੜ੍ਹਦੇ ਹੋਰ ਅਚਨੇ ਪਚਨੇ ਕਰਦੇ ਹੈਗੇ ਮੁਹੰਮਦੀ ਹੈ, ਮੁਹੰਮਦੀ ਹੈਗੇ ਜਿੱਦਾਂ ਦੂਏ ਹੈਗੇ ਨੇ ਆਪਣੇ ਖਾਲਸੇ ਬਣੇ ਫਿਰਦੇ ਨੇ ਪਾ ਕੇ ਕਿਰਪਾਨਾਂ ਅਤੇ ਹੋਰ ਇੱਦਾਂ ਦੇ, ਇਹ ਫਨੈਟਿਕ ਹੈਗੇ ਨੇ। ਅਤੇ ਫਨੈਟਿਕ ਫਨੈਟਿਕ ਦੀਆਂ ਟੱਕਰਾਂ ਹੋਣਗੀਆਂ। ਬਾਕੀ ਹੈਗਾ ਖੁਦਾ, ਖੁਦਾ ਹੈਗਾ ਖੁਦ ਆਮ ਇਹ ਹੈਗਾ ਜਿਹੜਾ ਨਾ ਕੁਦਰਤ ਦਾ ਜਿਹੜਾ ਨਾ ਮਾਲਕ ਉਹ ਖੁਦਾ ਹੈਗਾ। ਖੁਦਾ ਨੂੰ ਬ੍ਰਹਮਾ ਕਹੀਦਾ ਹੈਗਾ, ਅਤੇ ਇਹਨਾਂ ਦੇ ਜਿਹੜੀ ਮਿਡਲ ਈਸਟ 'ਚ ਇਹਨੂੰ ਕਹਿੰਦੇ ਨੇ ਯਾਵੇ। ਯਾਵੇ ਜਿਹੜਾ ਹੈਗਾ ਹੋਰ ਹੈਗਾ, ਇਹ ਜੈਲਸ ਐਂਡ ਰਿਵੈਂਜਫੁਲ ਗੋਡ ਹੈਗਾ ਬ੍ਰਹਮਾ ਜਾਂ ਖੁਦਾ, ਖੁਦਾ ਡਾਢਾ ਹੈਗਾ ਨਾ। ਅਤੇ ਇਸ ਕਰਕੇ ਜਿਹੜਾ ਹੈਗਾ ਨੂਰ ਅੱਲਾਹ ਦਾ, ਕੁਦਰਤ ਖੁਦਾਏ ਦੀ, ਜਿਹੜੀ ਆਪਾਂ ਚੀਜ਼ ਨਜ਼ਰ ਆਉਂਦੀ ਹੈ ਖੁਦਾ ਦੀ ਹੈਗੀ, ਜਿਹੜਾ ਅੰਦਰ ਉਹਨਾਂ ਦੀ ਅਗਰ ਚੀਜ਼ ਬਣਾਉਂਦੀ ਲਿਵਿੰਗ ਬਣਾਉਂਦਾ ਉਹ ਅੱਲਾਹ ਦਾ ਹੈਗਾ। ਅਤੇ ਇਸ ਕਰਕੇ ਤੁਸੀਂ ਜਦੋਂ ਬੋਲਦੇ ਹਾਂ ਕਿਸੇ ਨਾਲ, ਜਿਹੜੀ ਚੀਜ਼ ਤੁਹਾਡੇ ਮੂੰਹ 'ਚੋਂ ਨਿਕਲੇ ਉਹਦੇ ਮਿਹਨੇ ਹੋਣੇ ਚਾਹੀਦੇ ਨੇ। ਮਿਹਨੇ ਤਦੇ ਬਣਨਗੇ ਜੇ ਤੁਸੀਂ ਸਮਝੋਗੇ ਵੀ ਇਹਦਾ ਮਤਲਬ ਕੀ ਹੈਗਾ। ਹੁਣ ਮੈਂ ਇਹਨਾਂ ਨੂੰ ਮੁਹੰਮਦੀ ਹੈਗੇ ਨੇ, ਇਹਨਾਂ ਨੂੰ ਕਹਿੰਦਾ ਮੈਂ ਮੁਸਲਮਾਨ ਹੈਗਾ, ਨਾ ਮੈਂ ਮਸਜਿਦ ਜਾਂਦਾ, ਨਾ ਫਾਕਾ ਰੱਖਦਾ, ਨਾ ਮੈਂ ਹੱਜ ਜਾਂਦਾ, ਨਾ ਮੈਂ ਪ੍ਰੇਅਰ ਕਰਦਾ। ਅਤੇ ਇਹ ਹੈਰਾਨ ਹੁੰਦੇ ਵੀ ਇਹ ਕਿੱਦਾਂ ਦਾ ਮੁਸਲਮਾਨ ਹੈਗਾ। ਅਤੇ ਇਸ ਕਰਕੇ ਭਗਤ ਕਬੀਰ ਜੀ ਵੀ ਇਹੋ ਹੀ ਸੀਗਾ ਨਾ, ਕਹਿੰਦੇ ਨਾ ਫਾਕਾ ਰੱਖਦਾ ਮੈਂ, ਨਾ ਹੱਜ ਜਾਵਾਂ। ਤੋ ਆਇਆ ਸੀ ਜਿਹੜਾ ਮੁੱਲਾ, ਉਹਨੂੰ ਕਹਿੰਦੇ ਮੈਨੂੰ ਖੁਦਾਏ ਨੇ ਨਾ, ਖੁਦਾਏ ਹੁੰਦਾ ਨਾ ਇਹਦਾ ਜਿਸਮ ਦਾ, ਖੁਦਾਏ ਨੇ ਝਾੜਿਆ ਕਿ ਤੂੰ ਕਿੱਥੇ ਚੱਲਿਆ ਕਬੀਰਾ ਕਮਲਿਆ। ਇਸ ਕਰਕੇ ਹੈਗਾ ਜਿਹੜੀ ਅਸਲੀਅਤ ਹੈਗੀ ਉਹਨੂੰ ਪਕੜੋ, ਅਤੇ ਨਕਲੀਅਤ ਆਪੇ ਜ਼ਾਹਰ ਹੋ ਜਾਂਦੀ ਹੈਗੀ। ਅਤੇ ਹੋਰ ਕੋਈ ਸੇਵਾ ਹੋਵੇ ਤਾਂ ਦੱਸੋ, ਉਹ ਮੈਂ ਤੁਹਾਨੂੰ ਐਕਸਪਲੇਨ ਕਰਾਂਗਾ। ਥੈਂਕ ਯੂ।